ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ। ਜਿੱਥੇ ਦੇਸ਼ ਭਰ ਵਿੱਚ ਡੇਂਗੂ ਦਾ ਕਹਿਰ ਲਗਾਤਾਰ ਜਾਰੀ ਹੈ, ਕਈ ਲੋਕ ਇਸ ਦੀ ਚਪੇਟ ਵਿੱਚ ਆ ਰਹੇ ਹਨ, ਉੱਥੇ ਹੀ ਦਿੱਲੀ ਸਰਕਾਰ ਇਸ ਬਿਮਾਰੀ ਤੋਂ ਦਿੱਲੀ ਵਾਸੀਆਂ ਨੂੰ ਬਚਾਉਣ ਦੇ ਦਾਅਵੇ ਕਰ ਰਹੀ ਹੈ। ਇਸ ਸੰਬੰਧੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਆਪਣੀ ਪਿੱਠ ਥਪਥਪਾਉਂਦਿਆਂ ਕਿਹਾ ਹੈ ਕਿ ਜਿੱਥੇ 2015 ਚ ਡੇਂਗੂ ਦੇ 15,000 ਤੋਂ ਵੀ ਜ਼ਿਆਦਾ ਮਰੀਜ਼ ਸਾਹਮਣੇ ਆਏ ਸਨ ਅਤੇ ਜਿਨ੍ਹਾਂ ਚੋਂ 60 ਲੋਕਾਂ ਦੀ ਮੌਤ ਹੋ ਗਈ ਸੀ, ਉੱਥੇ ਇਸ ਸਾਲ 1100 ਤੋਂ ਵੀ ਘੱਟ ਮਰੀਜ਼ ਸਾਹਮਣੇ ਆਏ ਹਨ ਅਤੇ ਇੱਕ ਦੀ ਵੀ ਮੌਤ ਨਹੀਂ ਹੋਈ। ਇਸ ਸਭ ਲਈ ਕੇਜਰੀਵਾਲ ਨੇ ਦਿੱਲੀ ਦੇ ਲੋਕਾਂ ਨੂੰ ਹੀ ਸਰਾਇਆ ਹੈ। ਉਨ੍ਹਾਂ ਕਿਹਾ ਹੈ ਕਿ ਜੇਕਰ ਦਿੱਲੀ ਵਾਸੀ ਸਾਥ ਨਾ ਦਿੰਦੇ ਤਾਂ ਅਸੀਂ ਕਦੇ ਵੀ ਡੇਂਗੂ ਖਿਲਾਫ ਲੜਾਈ ਵਿੱਚ ਜਿੱਤ ਹਾਸਲ ਨਾ ਕਰ ਪਾਉਂਦੇ। ਇਸ ਬਿਮਾਰੀ ਖਿਲਾਫ ਉੱਘੀਆਂ ਸ਼ਖਸੀਅਤਾਂ ਅਤੇ ਆਮ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਕੇਜਰੀਵਾਲ ਨੇ ਡੇਂਗੂ ਖਿਲਾਫ ਦਿੱਲੀ ਸਰਕਾਰ ਦਾ ਸਾਥ ਦੇਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਕੀਤਾ। ਅੱਜ ਮੈਂ ਦਿੱਲੀ ਕੇ ਲੋਕੋਂ ਕੋ ਬਹੁਤ ਬਹੁਤ ਬਧਾਈ ਦੇਣਾ ਚਾਹਤਾ ਹੂੰ। ਆਜ ਸੇ 10 ਹਫ਼ਤੇ ਪਹਿਲੇ ਹਮ ਸਭ ਲੋਕੋਂ ਨੇ ਮਿਲ ਕੇ ਡੇਂਗੂ ਕੇ ਖਿਲਾਫ ਇੱਕ ਤਰ੍ਹਾਂ ਸੇ ਜੰਗ ਕਾ ਐਲਾਨ ਕੀਆ ਥਾ। ਆਜ ਸੇ 10 ਹਫ਼ਤੇ ਪਹਿਲੇ ਹਮ ਸਭ ਲੋਕੋਂ ਨੇ ਮਿਲ ਕੇ ਕੈਂਪੇਨ ਸ਼ੁਰੂ ਕੀਆ ਥਾ। 10 ਹਫ਼ਤੇ 10 ਵਜੇ 10 ਮਿੰਟ ਹਰ ਰਵੀਵਾਰ ਡੇਂਗੂ ਪੇ ਵਾਰ। ਆਜ 10ਵਾਂ ਹਫ਼ਤਾ ਹੈ। ਆਜ ਲਾਸਟ ਸੰਡੇ ਹੈ ਜਬ ਹਮੇ ਆਪਣੇ ਘਰ ਕੀ ਚੈਕਿੰਗ ਕਰਨੀ ਹੈ। ਔਰ ਮੁਝੇ ਇਹ ਕਹਤੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ, ਆਪਣੇ ਦਿੱਲੀ ਕੇ ਲੋਕੋਂ ਪੇ ਬਹੁਤ ਗਰਵ ਹੋ ਰਹਾ ਹੈ ਕਿ ਹਮ ਲੋਕੋਂ ਨੇ ਸਭ ਨੇ ਮਿਲ ਕੇ ਡੇਂਗੂ ਪੇ ਲੜਾਈ ਜੀਤ ਲਈ ਹੈ। 2015 ਮੇਂ 15,000 ਸੇ ਜ਼ਿਆਦਾ ਕੇਸਿਸ ਥੇ, 60 ਲੋਕੋਂ ਕੀ ਮੌਤ ਹੋਈ ਥੀ ਡੇਂਗੂ ਕੀ ਵਜ੍ਹਾ ਸੇ। ਇਸ ਸਾਲ ਪਿਛਲੇ ਹਫ਼ਤੇ ਤੱਕ 1100 ਸੇ ਵੀ ਕਮ ਕੇਸ ਹੈ ਔਰ ਇੱਕ ਵੀ ਮੌਤ ਨਹੀਂ ਹੋਈ ਹੈ। ਔਰ ਇਹ ਸਭ ਆਪ ਲੋਕੋਂ ਕੇ ਕਮਾਲ ਕੀ ਵਜ੍ਹਾ ਸੇ ਹੁਆ ਹੈ। ਇਤਨੇ ਬੜੇ ਸਤਰ ਕੇ ਉੱਪਰ ਲੋਕੋਂ ਨੇ ਇਸਮੇ ਹਿੱਸਾ ਲਿਆ, ਨਹੀਂ ਤਾਂ ਹਮ ਡੇਂਗੂ ਕੇ ਖਿਲਾਫ ਲੜਾਈ ਜੀਤ ਨਹੀਂ ਸਕਤੇ ਥੇ। ਅਗਰ ਇਹ ਲੜਾਈ ਜਨ ਅੰਦੋਲਨ ਨਾ ਬਣਤੀ। ਦਿੱਲੀ ਕੇ ਲੋਕੋਂ ਨੇ ਇਤਨਾ ਬੜ ਚੜ੍ਹ ਕੇ ਹਿੱਸਾ ਲਿਆ। ਇਸਮੇ ਬਹੁਤ ਫੇਮਸ ਲੋਕੋਂ ਨੇ, ਸੈਲੀਬ੍ਰਿਟੀਜ਼ ਨੇ, ਫਿਲਮ ਪਰਸਨੈਲਿਟੀਜ਼ ਨੇ, ਸਪੋਰਟਸਮੈਨ ਨੇ, ਪੱਤਰਕਾਰੋਂ ਨੇ, ਕਿਸਮ ਕਿਸਮ ਕੇ ਲੋਕੋਂ ਨੇ, ਆਮ ਲੋਕੋਂ ਨੇ ਇਤਨਾ ਬੜ ਚੜ੍ਹ ਕੇ ਹਿੱਸਾ ਲਿਆ, ਸਪੋਰਟ ਕੀਆ, ਆਸ਼ੀਰਵਾਦ ਦਿਆ, ਸ਼ੁਭਕਾਮਨਾਏ ਭੇਜੀ। ਦਿੱਲੀ ਕੇ ਬਾਹਰ ਕੇ ਲੋਕੋਂ ਨੇ ਖੂਬ ਸ਼ੁਭਕਾਮਨਾਏ ਭੇਜੀ, ਜੋ ਕਿ ਦਿੱਲੀ ਮੇਂ ਨਹੀਂ ਰਹਤੇ, ਲੇਕਿਨ ਉਹਨਾਂ ਨੇ ਕਿਹਾ ਇਹ ਬਹੁਤ ਅੱਛਾ ਹੈ ਔਰ ਹਮ ਉਮੀਦ ਕਰਤੇ ਹੈ ਕਿ ਇਹ ਸਕਸੈਸਫੁਲ ਹੋਗਾ। ਉਨ ਸਭ ਲੋਕੋਂ ਕਾ ਆਜ ਮੈਂ ਦਿੱਲੀ ਕੇ ਲੋਕੋਂ ਕੀ ਤਰਫ ਸੇ ਸ਼ੁਕਰੀਆ ਅਦਾ ਕਰਨਾ ਚਾਹਤਾ ਹੂੰ। ਦਿੱਲੀ ਕੇ ਬਾਹਰ ਸੇ ਬਹੁਤ ਸਾਰੇ ਲੋਕੋਂ ਨੇ ਕਿਹਾ ਕਿ ਕਾਸ਼ ਹਮ ਲੋਕ ਵੀ ਦਿੱਲੀ ਮੇਂ ਹੋਤੇ। ਅਭੀ ਦੇਸ਼ ਕੇ ਅਨਯ ਕਈ ਹਿੱਸੋਂ ਮੇਂ ਡੇਂਗੂ ਬਹੁਤ ਬੁਰੀ ਤਰ੍ਹਾਂ ਸੇ ਫੈਲਾ ਹੁਆ ਹੈ। ਉਨ ਲੋਕੋਂ ਨੇ ਕਿਹਾ ਕਿ ਹਮਾਰੇ ਯਹਾਂ ਵੀ ਕਾਸ਼ ਇਸ ਤਰ੍ਹਾਂ ਕਾ ਕੈਂਪੇਨ ਹੋਤਾ। ਮੈਂ ਉਮੀਦ ਕਰਤਾ ਹੂੰ ਕਿ ਦਿੱਲੀ ਨੇ ਅਬ ਇਹ ਜੋ ਰਾਸਤਾ ਦਿਖਾਇਆ ਹੈ, ਪੂਰੇ ਦੇਸ਼ ਮੇਂ ਹੀ ਨਹੀਂ ਪੂਰੀ ਦੁਨੀਆ ਕੇ ਅੰਦਰ ਇਸ ਕਿਸਮ ਕੇ ਕੈਂਪੇਨ ਅਬ ਡੇਂਗੂ ਕੇ ਖਿਲਾਫ ਚਲੇਂਗੇ। ਜਹਾਂ ਜਹਾਂ 100 ਸੇ ਜ਼ਿਆਦਾ ਦੇਸ਼ ਐਸੇ ਹੈ ਜਹਾਂ ਪੇ ਡੇਂਗੂ ਕੀ ਬਿਮਾਰੀ ਫੈਲੀ ਹੋਈ ਹੈ, ਲੇਕਿਨ ਕਿਸੇ ਕੋ ਡੇਂਗੂ ਕਾ ਇਲਾਜ ਸਮਝ ਮੇਂ ਨਹੀਂ ਆ ਰਹਾ ਥਾ। ਦਿੱਲੀ ਕੋ ਲੋਕੋਂ ਨੇ ਵੋ ਇਲਾਜ ਕਰਕੇ ਦਿਖਾ ਦਿਆ। ਦਿੱਲੀ ਕੇ ਲੋਕੋਂ ਕੋ ਬਹੁਤ ਬਹੁਤ ਵਧਾਈ। ਆਈ ਐਮ ਰੀਅਲੀ ਰੀਅਲੀ ਪ੍ਰਾਊਡ ਆਫ ਯੂ ਡੇਲੀ। ਥੈਂਕ ਯੂ। ਬਿਊਰੋ ਰਿਪੋਰਟ, ਸਾਂਝ ਟੀਵੀ। ਨਵੀਆਂ ਤੇ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ YouTube ਚੈਨਲ ਸਬਸਕ੍ਰਾਈਬ ਕਰੋ। ਸਾਂਝ ਟੀਵੀ ਤੇ ਸਿਰਫ ਖਬਰਾਂ ਜਾਣਨ ਦੇ ਲਈ ਨਹੀਂ, ਸੱਭਿਆਚਾਰਕ ਪ੍ਰੋਗਰਾਮ, ਖਾਸ ਮੁਲਾਕਾਤ। ਖਾਸ ਮੁਲਾਕਾਤ ਦੇ ਵਿੱਚ ਸੋਸ਼ਲ ਇਸ਼ੂ, ਪੋਲੀਟੀਕਲ ਇਸ਼ੂ, ਇਹਨਾਂ ਸਾਰੇ ਇਸ਼ੂਜ਼ ਨੂੰ ਜਾਣਨ ਦੇ ਲਈ ਸਬਸਕ੍ਰਾਈਬ ਕਰੋ ਆਪਣਾ YouTube ਚੈਨਲ ਸਾਂਝ ਟੀਵੀ।